हाँ जी, सत श्री अकाल जी। मैं हरजिंदर सिंह फ्रॉम एयर एलिमिनेशन बठिंडा। अज साडा शैनिंगन का लातविया कंट्री का स्टडी वीज़ा आया। सोनू असी वीज़ा दिखा भी दिंदे हैं, तुसीं चैक कर सकते हो। ये शैनिंगन वीज़ा है, लातविया का स्टडी वीज़ा। ठीक है, सो इन्हां दी की प्रोफाइल सी, किन्ना टाइम लग्या है, असीं बिल्कुल इस दे विच जो क्लीयर है सच गल दसांगे। तुसीं बिल्कुल सच्चाई नाल ये दसना है कि तुसीं साडे कोले कदों विजिट किया सी, क्योंकि आपां एवें लोक वीडियो बना दिंदे जी साडा 3 महीने वीजा आया, 2 महीने वीजा आया, क्योंकि देखो वीजा देना वैसे ना देना है, जिहड़ी गल है आपां काम करना है। तुसीं सच्चाई दसनी है जो चीज है, किन्ना टाइम लग्या, किन्ने टाइम तुसीं पहला विजिट इत्थे किया सी। ये मेरे ख्याल नाल आपां शुरू कीता सितंबर एंड दे विच, सितंबर, सितंबर होंदा मेरे दा 10वां महीना, 10वां महीना फिर अपना एक तरह का 11वें महीने स्टार्ट होया, क्योंकि स्टार्ट अपनी एमओआई नहीं बनी सी। एमओआई दी। हाँ, हाँ, एमओआई दी बड़ी प्रॉब्लम रही है। कुछ रीजन करके वो मेरी गलती करके डिले होया, फिर जिहड़ी वो ट्रांसैक्शन दी गलती सी, फिर वो यूनिवर्सिटी वाले नूं मिली। हुण एक इन्हां दी एक प्रॉब्लम हो गई सी, प्रॉब्लम भी सानूं दस्सदे हैं। जदों आपां एप्लीकेशन फीस पे करदे हैं यूनिवर्सिटी नूं, आपां मान लो 150 यूरो एप्लीकेशन फीस करनी है, कई बार की होंगे जी आपां ऑनलाइन ट्रांजैक्शन कर देने हैं, वो तुसीं माड़ा जिहा दसो भी की प्रॉब्लम हो गई सी, एक्सपीरियंस दसो थोड़ा ऑनलाइन जिहा। ऑनलाइन ट्रांजैक्शन दा ये चीज़ हुंदी है, तुसीं बैंक दे थ्रू करो चाहे तुसीं अपने मोबाइल एप्लीकेशन दे थ्रू करो। अजकल बैंक च भी जाओ तुसीं उन्हूं कहंदे आ कि मोबाइल एप्लीकेशन तो ही करो। की हुंदा, इंटरनेशनल बैंक अकाउंट दे विच आई बैन नंबर हुंदा है, एक इंटरनेशनल बैंक अकाउंट नंबर, ते उहो अपने इंडिया वांगू नहीं हुंदा कि स्विफ्ट कोड हैगे ऐ वो, उन्हों का उही बैंक अकाउंट नंबर हुंदा ते उही अकाउंट नंबर हुंदा, उही इंटरनेशनल अकाउंट नंबर हुंदा। जे तुसी ऑनलाइन भरोंगे, ऑनलाइन तुसी फ्रॉड मिल जाते हैं थोनू, कोई ना कोई सिस्टम हुंदा, ते वो जिहड़ी थोड़ी ट्रांसैक्शन तुसी करदे हो आपदे मोबाइल एप्लीकेशन तो बिना पूरी नॉलेज तो, वो फस जाती है कितने, वो मोबाइल जाके स्टक हो गई वो सी। फिर हाँ, वो मतलब कि वो बैंक वाले को फस जाती है। इन्ना खास नहीं हैगा, बट ये है कि तुसी उन्हों बिल्कुल सही तरीके बैंक वाले ना गल करके आपदे हाथ च ना लैके वो चीज़ इन्हों नाल गल करके उन्होंने ट्रांसैक्शन सही तरीके ना करो, जिहदे करके साढ़े 20 दिन या 25 दिन या लगभग महीने वांगू खराब हो, छोटी जी गलती करके। फिर उस तो बाद जो टाइम ने यूनिवर्सिटी लेंदी है थोड़ा जिहा टाइम वेरीफिकेशन वास्ते, डॉक्यूमेंटेशन वास्ते थोड़ी वेरीफिकेशन हुंदी है, स्टूडेंट वीज़ा जाने हो जे, फिर थोड़ी डेक्लरेशन हुंदी है मीडियम दी, तुसी इंग्लिश मीडियम हो, जे तुसी इंग्लिश मीडियम है फिर थोड़ा थोड़ा जिहा टाइम घट लगता है। फिर तुसी वीज़ा फी सॉरी यूनिवर्सिटी वाले नाल इंटरव्यू देने हो, जिहदे विच थोड़ा मीडियम क्लीयर हुंदा कि तुसी इंग्लिश स्पीकिंग हैगे हो, जे थोड़ा कोर्स रिक्वायरमेंट हैगी है इंग्लिश स्पीकिंग। फिर उस तो बाद थोड़ी हेल्थ वेरीफिकेशन, फिर उस तो बाद नहीं, थोड़ी जिहड़ी यूनिवर्सिटी दी इंटरव्यू आई सी वो यूनिवर्सिटी किस दी, तरह दी आई सी, मतलब कि किस टाइप दी सी वो? यूनिवर्सिटी दी इंटरव्यू मेरे ग्रेजुएशन करके इन्नी ज़्यादा हैवी नहीं सी, उन्होंने सिर्फ इन्ना चेक किया कि मैनू इंग्लिश आती है, ते क्योंकि मैं आइल्स का सर्टिफिकेट नहीं पाया, आइल्स नहीं की, उन्होंने चेक किया कि इंग्लिश बोल लेंदा, स्पीकिंग हैगी है दी, ते कम्युनिकेशन बना सकदा, इन्नी इंग्लिश रिक्वायरमेंट हुंदी है ते मेरी। किन्ने गल मिंट दी हुई सी, वो किन्ने टाइम दी वो सी? मेरे ख्याल नाल सीगी 15-20 मिंटां दी सी, जिहदे विच 2-2 मिंट दा गैप सीगा ठीक है। वाम, मतलब तुसी इन्ना पैनिक नहीं हैगा, कोई इंटरव्यूअर नहीं हुंदा, सिर्फ मशीन नाल तुसी उन्हों वीडियो नू आप स्टार्ट करके सब तो उस पहला तां अपनी एप्लीकेशन फीस वेले प्रॉब्लम आई, वो चलो आपां भी मोबाइल नाल पे करती सी उहदे करके प्रॉब्लम सिर्फ आई। एक ही प्रॉब्लम आई हाँ, अपन को। बट जिहड़ी फीस है वो सानूं बैंक दे विच जाके उहनां तों डायरेक्ट सानूं फीस पे करवाउणी चाहीदी है। मैं तां सानूं सारिआं नूं इही सजेस्ट करूंगा। दूजी चीज़ इह है कि जिहड़ी इंटरव्यू हुंदी है वो इंग्लिश दे विच हुंदी है, नॉर्मल हुंदी है, उस दे विच ओवर कॉन्फिडेंस भी नहीं होना, ते इह भी नहीं कहना कि मैनूं कुछ आउंदा नहीं, बस अपना जो नॉर्मल है, जो जेन्यून है वो है, क्योंकि उस दे विच इंटरव्यू दी तैयारी वाली कोई गल नहीं। इन्हां नूं तुसीं पुछो कि मैं इन्हां नूं एक दिन भी इह गल दस्सी है कि इंटरव्यू दे विच किहड़े क्वेश्चन आउंदे किहड़े नहीं, क्योंकि उहनां ने सिर्फ तुहाडी इंग्लिश दा लेवल चैक करना, उन्होंने कुछ नहीं चेक करना कि थोड़ी फैमिली विच जे तुसी कहता कि 4 मेंबर ने तां 4 ही होने जरूरी ने। उन्होंने सिर्फ ये देखना है कि तुसी एक्टिव हो,
ਤੁਸੀਂ ਕੋਈ ਝੂਠ ਤਾਂ ਨਹੀਂ ਬੋਲ ਰਹੇ, ਬਸ ਇਹ ਚੀਜ਼ਾਂ ਚੈੱਕ ਕਰਨੀਆਂ। ਹੁਣ ਜਦੋਂ ਤੁਹਾਡੀ ਇੰਟਰਵਿਊ ਕਲੀਅਰ ਹੋ ਜਾਊਗੀ ਫਿਰ ਤੁਹਾਡਾ ਐਡਮਿਸ਼ਨ ਲੈਟਰ ਆ ਜਾਊਗਾ। ਐਡਮਿਸ਼ਨ ਲੈਟਰ ਤੋਂ ਬਾਅਦ ਫਿਰ ਪੁਆਇੰਟ ਸਟੱਕ ਹੋ ਜਾਂਦਾ ਜਿੱਥੇ ਕਿ ਆਪਾਂ ਹੈਲੋ ਵੈਰੀਫਿਕੇਸ਼ਨ ਕਰਾਉਣੀ ਹੈ। ਹੁਣ ਜਦੋਂ ਆਪਾਂ ਹੈਲੋ ਵੈਰੀਫਿਕੇਸ਼ਨ ਕਰਵਾਈ ਸੀ ਉਦੋਂ ਫਿਰ ਆਪਾਂ ਨੂੰ ਥੋੜ੍ਹੀ ਟਾਈਮ ਦੀ ਵੇਟ ਕਰਨੀ ਪਈ। ਉਹ ਵੇਟ ਕਿਉਂ ਕਰਨੀ ਪਈ ਸੀ? ਕਿਉਂਕਿ ਤੁਹਾਡੇ ਬੋਰਡ ਨੂੰ ਆਈ ਥਿੰਕ ਹੈਲੋ ਵੈਰੀਫਿਕੇਸ਼ਨ ਵਾਲਿਆਂ ਦਾ ਵੀ ਰਿਪਲਾਈ ਨਹੀਂ ਜਾ ਰਿਹਾ ਸੀਗਾ। ਐਕਚੁਅਲੀ ਮੈਂ ਆਪਣਾ ਜਿਹੜਾ ਸਿਸਟਮ ਹੋਇਆ ਨਾ ਇਹ ਹੋਇਆ ਵਿੱਚ ਦੀਵਾਲੀ ਛੁੱਟੀਆਂ ਲਟਰ ਬਟਰ ਬਹੁਤ ਕੁਝ ਚੱਲਦਾ ਰਿਹਾ ਤੇ ਉਹ ਸਾਰੀ ਸਫਰਿੰਗ ਕਿਤੇ ਸਾਡੀਆਂ ਛੁੱਟੀਆਂ ਕਿਤੇ ਕ੍ਰਿਸਮਸ ਦੀਆਂ ਉਹਨਾਂ ਦੀਆਂ ਛੁੱਟੀਆਂ ਹੈਲੋਵੀਨ ਦੀਆਂ ਛੁੱਟੀਆਂ ਵਿੱਚ ਕਰਦੇ ਕਰਦੇ ਹੋਇਆ ਇਹ ਸਾਰਾ ਕੰਮ। ਕੁਛ ਕੁ ਇਹ ਵੀ ਹੈ ਕਿ ਇਹ ਟਾਈਮ ਜ਼ਰੂਰੀ ਵੀ ਸੀ ਜਿੰਨੀ ਮੈਂ ਕਾਹਲੀ ਕਰ ਰਿਹਾ ਸੀ ਉਸ ਹਿਸਾਬ ਨਾਲ। ਨਹੀਂ ਤੁਸੀਂ ਜਲਦੀ ਕਿਵੇਂ ਕਰਵਾਈਏ ਕੀ ਇਸ ਲਈ ਕੀ ਕੀਤਾ? ਇੰਨਾ ਹੀ ਟਾਈਮ ਹੈ ਮੇਰੇ ਖਿਆਲ 'ਚ ਤਾਂ ਸਟੈਂਡਰਡ ਪ੍ਰੋਟੋਕੋਲ ਇਸ ਇਹਦਾ ਪ੍ਰੋਸੀਜਰ ਇੰਨਾ ਹੀ ਟਾਈਮ ਲੈ ਸਕਦਾ ਕਿਉਂਕਿ ਉਹ ਹਰ ਇੱਕ ਚੀਜ਼ ਨੂੰ ਜਾਣ। ਤੁਸੀਂ ਜਿਹੜੇ ਤੁਹਾਡੇ ਮੰਨ ਲਓ ਤੁਸੀਂ ਜਿੱਥੋਂ ਬੈਚਲਰ ਕੀਤੀ ਹੈ ਤੁਸੀਂ ਉਹਨਾਂ ਨਾਲ ਕੰਸਰਨ ਤਾਂ ਕੀਤਾ ਸੀ ਨਾ? ਮੈਂ ਉਹਨਾਂ ਨਾਲ ਕੰਸਰਨ ਕੀਤਾ ਸੀ ਉਹ ਗੁਜਰਾਤ ਹੋਣ ਕਰਕੇ ਇੱਥੋਂ ਡਾਕੂਮੈਂਟੇਸ਼ਨ ਭੇਜਣੇ ਇੱਕ ਦਿਨ ਦੋ ਦਿਨ ਉਹਨੇ ਉਸ 'ਚ ਲੱਗਣੇ ਡਾਕੂਮੈਂਟ ਸਟੇਸ਼ਨ ਵੈਰੀਫਾਈ ਹੋ ਕੇ ਆਉਣੇ ਇੱਕ ਦੋ ਦਿਨ ਉਹਦੇ 'ਚ ਲੱਗਣੇ ਹੈਲੋ ਵੈਰੀਫਿਕੇਸ਼ਨ ਵਾਲਿਆਂ ਦੀ ਵੈਰੀਫਿਕੇਸ਼ਨ ਕਾਲਜ ਨੂੰ ਜਾਣੀ ਇੱਕ ਦੋ ਦਿਨ ਉਹਦੇ 'ਚ ਜਿੰਨਾ ਦੀ ਹੈਲੋ ਵੈਰੀਫਿਕੇਸ਼ਨ ਕਈ ਵਾਰੀ ਨਹੀਂ ਹੁੰਦੀ ਉਹ ਆਪਣੇ ਬੋਰਡ ਦੇ ਨਾਲ ਕੰਸਰਨ ਕਰੋ ਜਿੱਥੋਂ ਤੁਸੀਂ ਆਪਣੀ ਬੈਚਲਰ ਕੀਤੀ ਹੈ ਉਹਦੇ ਨਾਲ ਕੀ ਹੈ ਕਿ ਜਿਹੜੀ ਤੁਹਾਡੀ ਹੈਲੋ ਵੈਰੀਫਿਕੇਸ਼ਨ ਦਾ ਰਿਪਲਾਈ ਨਹੀਂ ਜਾਂਦਾ ਤਾਂ ਉਹ ਤੁਹਾਨੂੰ ਬਾਈ ਡਾਕ ਦੇ ਨਾਲ ਵੀ ਤੁਹਾਨੂੰ ਉਹ ਜਿਹੜੀ ਮੇਲ ਹੈ ਜਾਂ ਕੁਛ ਵੀ ਚਿੱਠੀ ਹੈ ਭੇਜ ਸਕਦੇ ਆ। ਜਦੋਂ ਤੁਹਾਡੀ ਹੈਲੋ ਵੈਰੀਫਿਕੇਸ਼ਨ ਆ ਜੂਗੀ ਫਿਰ ਪ੍ਰੋਬਲਮ ਆਪਾਂ ਨੂੰ ਫਿਰ ਆ ਗਈ ਸੀਗੀ ਕਿਹੜੀ ਗਰੰਟੀ ਲੈਟਰ ਦੀ। ਹੈਲੋ ਵੈਰੀਫਿਕੇਸ਼ਨ ਵਾਲਿਆਂ ਨੇ ਸਪੈਸ਼ਲ ਇਹੀ ਲਿਖਿਆ ਸੀ ਕਿ ਅਸੀਂ ਬਾਈ ਪੋਸਟ ਹੀ ਰਿਪਲਾਈ ਚਾਹੁੰਦੇ ਹਾਂ, ਬਾਈ ਈਮੇਲ ਨਹੀਂ ਚਾਹੁੰਦੇ ਅਸੀਂ ਪੋਸਟ, ਕਿ ਯੂਨੀਵਰਸਿਟੀ ਵਾਲੇ ਸਾਨੂੰ ਪੋਸਟ ਨਾਲ ਹੀ ਭੇਜਣ, ਜੋ ਕਿ ਯੂਨੀਵਰਸਿਟੀ ਵਾਲਿਆਂ ਨੇ ਕੀਤਾ, ਬੋਰਡ ਵਾਲਿਆਂ ਨੇ ਕੀਤਾ। ਜੇ ਪੰਜਾਬ ਬੋਰਡ ਹੈ ਪੰਜਾਬ ਬੋਰਡ ਵਾਲਿਆਂ ਨੂੰ ਕਰਨਾ ਪੈਂਦਾ ਜਿਹੜਾ ਵੀ ਬੋਰਡ ਹੈ, ਤੇ ਉਹਨਾਂ ਨੇ ਉਹ ਕੀਤਾ। ਫਿਰ ਉਸ ਤੋਂ ਬਾਅਦ ਫਿਰ ਆਪਣਾ ਅੱਗੇ ਪ੍ਰੋਸੈਸ ਹੋਇਆ। ਨਹੀਂ ਜਦੋਂ ਆਪਣੀ ਹੈਲੋ ਵੈਰੀਫਿਕੇਸ਼ਨ ਕੰਪਲੀਟ ਹੋ ਗਈ ਸੀ ਉਸ ਤੋਂ ਬਾਅਦ ਆਪਣਾ ਗਰੰਟੀ ਲੈਟਰ ਵਾਲੇ ਵੀ ਬਹੁਤ ਵੇਟ ਕਰਨੀ ਪਈ। ਗਰੰਟੀ ਲੈਟਰ ਵਾਸਤੇ ਹਾਂ ਗਰੰਟੀ ਲੈਟਰ ਵਾਸਤੇ ਵੇਟ ਕਰਨੀ ਪਈ ਕਿਉਂਕਿ ਉੱਥੇ ਹੌਲੀਡੇ ਸ਼ੁਰੂ ਹੋ ਗਈਆਂ ਲੈਤਵੀਆ 'ਚ ਤੇ ਉਹਨਾਂ ਦੇ ਵਰਕਿੰਗ ਡੇ ਸਿਰਫ 4 ਨੇ, ਮੰਡੇ ਤੋਂ ਲੈ ਕੇ ਫਰਾਈਡੇ ਤੱਕ, ਸੋਰੀ 5। ਤੇ ਚਲੋ ਜਦੋਂ ਇਹਨਾਂ ਦਾ ਗਰੰਟੀ ਲੈਟਰ ਆ ਗਿਆ ਉਸ ਤੋਂ ਬਾਅਦ ਇਹਨਾਂ ਦੀ ਫਾਈਲ ਅੰਬੈਸੀ ਵਿੱਚ ਲੱਗ ਗਈ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਜਦੋਂ ਤੁਸੀਂ ਬੈਚਲਰ ਕੀਤੀ ਹੈ ਤੁਹਾਡੀ ਕਿ ਮਾਸਟਰ ਦੇ ਲਈ ਕੋਈ ਇੰਟਰਵਿਊ ਹੋਈ ਸੀ? ਨਹੀਂ, ਮਾਸਟਰਸ ਲਈ ਕੋਈ ਇੰਟਰਵਿਊ ਨਹੀਂ, ਬੈਚਲਰਸ ਵਾਸਤੇ ਹੈ। ਤੇ ਕੋਈ ਤੁਹਾਡੀ ਅੰਬੈਸੀ ਫੀਸ ਲੱਗੀ ਸੀ? ਅੰਬੈਸੀ ਫੀਸ ਤੁਹਾਡਾ ਓਨਲੀ ਇੱਕ BFS ਦਾ ਚਾਰਜਸ ਲੱਗਿਆ ਜਿਹੜਾ ਕਿ ਆਪਾਂ 2200-2300 ਜਿੰਨਾ ਪੇ ਕੀਤਾ। ਤੇ ਅੰਬੈਸੀ ਫੀਸ ਉਥੋਂ ਦੀ ਕੋਈ ਨਹੀਂ ਲੱਗੀ? ਆਪਣੀ ਅੰਬੈਸੀ ਫੀਸ ਨਹੀਂ ਲੱਗੀ, ਅਪਾਇੰਟਮੈਂਟ ਫੀਸ ਲੱਗੀ। ਹਾਂ ਤੇ ਇਸ ਦੇ ਨਾਲ ਨਾਲ ਕੁਛ ਹੋਰ ਕਿਸੇ ਤਰ੍ਹਾਂ ਦਾ ਕੋਈ ਲਾਤਵੀਆ ਦੇ ਰਿਗਾਰਡਿੰਗ ਜਾਂ ਹੋਰ ਕੋਈ ਪ੍ਰੋਬਲਮ ਆਈ ਹੋਵੇ ਜਦੋਂ ਅਪਲਾਈ ਕੀਤਾ ਆਪਾਂ? ਨਹੀਂ, ਮੈਨੂੰ ਲੱਗਦਾ ਲਾਤਵੀਆ ਤਾਂ ਬਹੁਤ ਈਜ਼ੀਐਸਟ ਵੇ ਹੈ ਕਿਉਂਕਿ ਉਂ ਤਾਂ ਇਹਦਾ ਪ੍ਰੋਸੈਸ ਸਾਰਾ ਫਾਸਟ ਹੈ। ਬਟ ਦੇਖੋ ਜਿਹੜੇ ਕਹਿ ਦਿੰਦੇ ਜੀ ਸਾਡਾ 2 ਮਹੀਨੇ ਵਿੱਚ ਵੀਜ਼ਾ ਆਇਆ, 3 ਮਹੀਨੇ ਵਿੱਚ ਵੀਜ਼ਾ ਆਇਆ, ਵੀਜ਼ਾ ਆਇਆ 2-3 ਮਹੀਨੇ ਕਿਸੇ ਏਜੰਟ ਨੇ ਵੀਜ਼ਾ ਨਹੀਂ ਦੇਣਾ। ਹੁਣ ਜਦੋਂ ਹੈਲੋ ਵੈਰੀਫਿਕੇਸ਼ਨ ਨਹੀਂ ਹੋ ਰਹੀ ਉਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ? ਜਦੋਂ ਗਰੰਟੀ ਲੈਟਰ ਉੱਥੋਂ ਨਹੀਂ ਆ ਰਿਹਾ, ਹੁਣ ਮੈਂ ਤੁਹਾਡੇ ਨਾਲ ਕਮਿਟਮੈਂਟ ਕੀ ਕੀਤੀ ਸੀ ਕਿ ਤੁਹਾਡਾ ਵੀਜ਼ਾ 2 ਮਹੀਨੇ ਵਿੱਚ ਆ ਜਾਊਗਾ, ਤੁਹਾਡੇ ਨਾਲ ਮੈਂ ਕਮਿਟਮੈਂਟ ਕੀਤੀ ਸੀ। ਪਰ ਜਦੋਂ ਹੈਲੋ ਵੈਰੀਫਿਕੇਸ਼ਨ ਤੁਹਾਨੂੰ ਪਤਾ ਕਿ ਗੌਰਮੈਂਟ ਦੇ ਹੱਥ ਵਿੱਚ ਹੈ, ਜਿਹੜੀ ਗਰੰਟੀ ਲੈਟਰ ਆਉਣਾ ਉਹ ਵੀ ਲਾਤਵੀਅਨ ਗੌਰਮੈਂਟ ਦੇ ਮਿਨਿਸਟਰੀ ਨੇ ਕਰਨਾ, ਹੁਣ ਉਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ? ਕੁਛ ਨਹੀਂ ਕਰ ਸਕਦੇ, ਉਹਦੇ ਵਿੱਚ ਆਪਾਂ ਨੂੰ ਮੇਲ ਪਾ ਸਕਦੇ ਹਾਂ, ਉਹਦੇ ਵਿੱਚ ਉਹਨੂੰ ਅਪਡੇਟ ਲੈ ਸਕਦੇ ਹਾਂ। ਕਈ ਵਾਰ ਕੀ ਹੁੰਦਾ ਲਾਤਵੀਆ ਦੇ ਵਿੱਚ ਪ੍ਰੋਸੈਸਿੰਗ ਟਾਈਮ ਥੋੜ੍ਹਾ ਜਿਹਾ ਡਿਲੇ ਹੋ ਜਾਂਦਾ, ਪਰ ਜੋ ਹੁੰਦਾ ਜਿਵੇਂ ਵੀ ਹੁੰਦਾ ਪਰ ਹੁੰਦਾ ਸਕਸੈਸ ਤੇ ਐਂਡ ਤੇ ਸਕਸੈਸ ਰੇਸ਼ੋ ਚੰਗੀ ਹੈ। ਜੇ ਤੁਸੀਂ ਲਾਤਵੀਆ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਸਾਡੇ ਚੈਨਲ 'ਤੇ ਲਾਤਵੀਆ ਰਿਗਾਰਡਿੰਗ ਬਹੁਤ ਅਪਡੇਟ ਕੀਤੀਆਂ ਹੋਈਆਂ ਵੀਡੀਓ, ਤੁਸੀਂ ਸਾਨੂੰ ਕਿਸੇ ਵੀ ਟਾਈਮ ਕੰਸਰਨ ਕਰ ਸਕਦੇ ਹੋ। ਅਤੇ ਵੀਜ਼ਾ ਤੁਸੀਂ ਇੱਕ ਵਾਰੀ ਦਿਖਾ ਸਕਦੇ ਹੋ, ਮਤਲਬ ਕਿ ਜਿਹੜਾ ਤੁਹਾਡਾ ਵੀਜ਼ਾ ਡਿਸਪਲੇ ਆਹ ਦੇਖੋ ਚੈੱਕ ਕਰੋ। ਅਤੇ ਤੁਸੀਂ ਜਿਹੜੀ ਬੈਚਲਰ ਕੀਤੀ ਹੈ ਕਿਹੜੇ ਈਅਰ 'ਚ ਕੀਤੀ ਹੋਈ ਬੈਚਲਰ? ਬੈਚਲਰਸ ਮੇਰੀ ਹੈਗੀ ਹੈ ਈਅਰ ਤਾਂ ਕਾਫੀ ਸੀ ਪਰ ਇੱਕ ਸਾਲ ਸਾਨੂੰ ਡਿਲੇ ਦੇ ਦਿੱਤਾ ਸੀ 2021 ਕਰਕੇ, ਠੀਕ ਹੈ, ਕੋਵਿਡ ਕਰਕੇ। ਮੇਰੇ ਖਿਆਲ ਨਾਲ ਇੱਕ ਸਾਲ ਦਾ ਹੀ ਗੈਪ ਸੀ ਮੇਰਾ, ਠੀਕ ਹੈ। ਪਰਸੈਂਟੇਜ ਕਿੰਨੀ ਤੁਹਾਡੀ? ਪਰਸੈਂਟੇਜ ਮੇਰੀ ਹੈਗੀ ਹੈ 83%, ਠੀਕ ਹੈ। ਆਈਲੈਟਸ ਤੁਸੀਂ ਕੀਤੀ ਨਹੀਂ ਹੋਈ? ਆਈਲੈਟਸ ਮੈਂ ਨਹੀਂ ਕੀਤੀ ਹੋਈ।
ਦੇਖੋ ਇਸ ਦੇ ਰਿਗਾਰਡਿੰਗ ਤੁਸੀਂ ਕੁਛ ਹੋਰ ਇਨਫੋਰਮੇਸ਼ਨ ਲੈਣੇ ਚਾਹੁੰਦੇ ਹੋ ਤੁਸੀਂ ਸਾਨੂੰ ਡਾਇਰੈਕਟ ਕਾਲ ਕਰ ਸਕਦੇ ਹੋ। ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਇਸ ਦੇ ਰਿਗਾਰਡਿੰਗ, ਕੋਈ ਵੀ ਤੁਹਾਨੂੰ ਕੋਈ ਐਕਸਪੀਰੀਅੰਸ ਤੁਹਾਡਾ ਕਿਵੇਂ ਲੱਗਿਆ ਜਾਂ ਕੁਛ ਵੀ ਤੁਸੀਂ ਆਪਣੇ ਵਿਊ ਪੁਆਇੰਟ ਦੇ ਸਕਦੇ। ਵਿਊ ਪੁਆਇੰਟ ਇਹ ਹੈ ਕਿ ਤੁਸੀਂ ਜੇ ਮਤਲਬ ਰਜਿੰਦਰ ਇਹਨਾਂ ਨਾਲ ਗੱਲ ਕਰ ਰਹੇ ਹੋ ਤਾਂ ਆਪਣਾ ਤੁਸੀਂ ਜੋ ਵੀ ਹੈ ਸਿਸਟਮ ਸਾਰਾ ਸਹੀ ਸਹੀ ਤਰੀਕੇ ਨਾਲ ਡਿਸਕਸ ਕਰੋ ਕਿ ਤੁਹਾਡੀ ਗ੍ਰੈਜੂਏਸ਼ਨ 'ਚ ਈਅਰ ਕਿੰਨੇ ਨੇ, ਕੀ ਤੁਹਾਡੀ ਜੈਨੂਇਨ ਗ੍ਰੈਜੂਏਸ਼ਨ ਹੈ, ਕਿ ਤੁਹਾਡੀ ਆਈਲਸ ਤੁਹਾਡੀ ਜੈਨੂਇਨ ਹੈ, ਸਾਰੇ ਡਾਕੂਮੈਂਟਸ ਵੈਰੀਫਾਈਡ ਨੇ, ਅਤੇ ਜੋ ਵੈਰੀਫਾਈਡ ਸਾਰਾ ਕੁਛ ਹੈਗਾ ਫਿਰ ਉਹ ਕੋਆਰਡੀਨੇਸ਼ਨ ਨਾਲ ਮੈਨੂੰ ਲੱਗਦਾ ਸਲੋਲੀ ਸਲੋਲੀ ਹੋ ਸਕਦਾ। ਕਿਤੇ ਕਿਤੇ ਤੁਸੀਂ ਕੋਈ ਚੀਜ਼ ਲੁਕਾਓਗੇ, ਤੁਹਾਡੇ ਕੋਲ ਫੰਡਸ ਨਹੀਂ ਹੈ ਜਾਂ ਕੋਈ ਹੋਰ ਚੀਜ਼ ਹੈ, ਉਹ ਤੁਹਾਡਾ ਖੁਦ ਦਾ ਹੀ ਡਰੋਬੈਕ ਬਣ ਸਕਦੀ ਹੈ, ਕਿਉਂਕਿ ਇਹਨਾਂ ਦਾ ਸਿਰਫ ਕੰਮ ਫਾਈਲ ਨੂੰ ਸਹੀ ਤਰੀਕੇ ਨਾਲ ਸਬਮਿਟ ਕਰਨਾ, ਜਿਹੜਾ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਡੇ ਤੁਹਾਡੇ ਬੈਂਕ ਅਕਾਊਂਟ ਜਿਹੜੇ ਡਾਕੂਮੈਂਟੇਸ਼ਨ ਆ ਫਸਟ ਨਹੀਂ ਹੋ ਸਕਦੇ, ਉਹ ਲਾਸਟ ਹੋਣਗੇ, ਸਾਰੀਆਂ ਚੀਜ਼ਾਂ ਬਹੁਤ ਮੈਟਰ ਕਰਦੀਆਂ। ਤੋ ਸੋ ਫਿਰ ਆਪਣੀ ਕਲੀਅਰ ਕੱਟ ਚੱਲੋ ਅਤੇ ਮੈਨੂੰ ਆਈ ਹੋਪ ਕਿ ਤੁਹਾਨੂੰ ਵੀਜ਼ਾ ਮਿਲੇ। ਚਲੋ ਠੀਕ ਹੈ, ਥੈਂਕ ਯੂ।